हेलो गाइस, मेरा नाम विक्रम है और मैं आज तुम्हें दसूंगा कि रॉयल क्यू जो कि एक चाइनीज कंपनी है, उसने एक नवा प्रोजेक्ट स्टार्ट किया है जिदे विच तुसी ट्रेडिंग भी कर सकते हो, तो बिना ट्रेडिंग किते भी तुसी पैसा कमा सकते हो। वो की है वो मैं आज तुम्हें इत्थे दसूंगा। कंपनी का नाम हैगा रॉयल क्यू। ये जिहड़ी कंपनी है ये ट्रेडिंग दे बेस ते काम करती है। इसने अपना अकाउंट यानी कि अपनी कंपनी जिहड़ी हैगी है वो अटैच कीती है बाइनेंस दे नाल। बाइनेंस कंपनी अपनी मार्केट दे विच पिछले बहुत ही सालों तो काम कर रही है। ये काम करती है सिर्फ ट्रेडिंग दे विच। हूँ रॉयल क्यू ने बाइनेंस कंपनी के नाल टाइप किया है, टाइप करके वो अपने कस्टमर इतने भेज दी है ताकि वो जिन लोगों ट्रेडिंग करने का शौक है, जिन्होंने ट्रेडिंग आती है वो भी कर सकते हैं, जिन्होंने नहीं आती वो भी कर सकते हैं। ये रोबोट हैगा ठीक है, जिदे बेस के उत्ते अपना जरा ट्रेडिंग का काम है वो अगे स्टार्ट कर सकते हो। रोबोट तुहानू हैल्प करेगा खरीदन च वेचन विच, पैसे किन्ने लगाने है वो तुहाडे उत्ते डिपेंड करता है। हुण अज दा जिहड़ा कॉन्सैप्ट हैगा वो मैं तुहानू ये दसूंगा कि तुसी पैसे कमाने है ठीक है जी, पर तुसी ट्रेडिंग नहीं करना चाहते, उहदा की तरीका हैगा वो अज तुहानू मैं इहदे विच दसांगा। मैं इहदे विचों दी बाइनेंस कंपनी हटा दिंदा ठीक है जी। ये बाइनेंस कंपनी हट गई, कला बचा रॉयल क्यू। रॉयल क्यू नू करन दे बहुत सारे तरीके ने ठीक है जी। ये दो तरीके है। पहला तरीका हैगा कि तुसी ट्रेडिंग करो ते पैसा कमाओ। ये एक तरीका हो गया। दूजा तरीका इहदे अंडर ये हैगा कि तुसी ट्रेडिंग ना करो ते फिर भी पैसा कमाओ। अजकल दे लोग अज दे टाइम दे विच सारे ये कहंदे है कि हानू पैसा मिले, हानू ज्यादा काम ना करना पवे ते हानू अपनी जेब चो ज्यादा पैसा ना लाना पवे, पर पैसा हड्डे कोल आवे। ਇਹ ਜਿਹੜਾ ਰੋਇਲ ਕਿਊ ਦਾ ਜਿਹੜਾ ਕੋਨਸੈਪਟ ਜਿਹੜਾ ਨਵਾਂ ਕੋਨਸੈਪਟ ਹੈਗਾ ਇਹਦੇ ਵਿੱਚ ਇਸ ਬਾਰੇ ਸਭ ਕੁਝ ਦਿੱਤਾ ਗਿਆ ਹੈ। ਹੁਣ ਜੇ ਆਪਾਂ ਇਹਦੇ ਵਿੱਚੋਂ ਦੀ ਆਪਾਂ ਟ੍ਰੇਡਿੰਗ ਨਹੀਂ ਕਰਨੀ, ਆਪਾਂ ਟ੍ਰੇਡਿੰਗ ਦਾ ਜਿਹੜਾ ਕੋਨਸੈਪਟ ਹੈਗਾ ਵਿੱਚੋਂ ਦੀ ਹਟਾ ਦਿੰਦੇ ਹਾਂ, ਸਾਡੇ ਕੋਲ ਬਚਿਆ ਸਿਰਫ ਨੋ ਟ੍ਰੇਡਿੰਗ ਦਾ। ये वीडियो इस नो ट्रेडिंग दे बेस दे उपर हैगी है। इस दे विच जे तुसी पैसा कमाना है उदे किन्ने तरीके है। तरीका नंबर एक, जदो तुसी रॉयल क्यू ते बाइनेंस दोनों दे विच अपना अकाउंट बनांदे हो उदे विच तुहानू अकाउंट बनाने वास्ते रोबोट लेना पैंदा है, वो कंपलसरी है ठीक है। वो रोबोट नू चालू करन वास्ते हैगा है $100 USD 100 चालू करने वास्ते। तो ये जो USD 100 हैगा ये साल दी सब्सक्रिप्शन है, यानी कि एक बार तुसी $100 पे करता उस तो बाद ये पूरा एक साल तुहाडे लिए काम करेगा। एक साल दे विच तुहानू होर कोई पैसा देने की लोड़ नहीं हैगी। एक साल जो खत्म हुंदा है उदों उस तो बाद दोबारा उन्होंने चालू करने वास्ते तुहानू $100 पे करने पैणगे। यह हैगा इहदे विच अकाउंट बनाउण दा तरीका। हुण तरीका किदां पैसे कमाउणे है वो ये हैगा इहदे विच लैवल्स हैगे है
पैसे कमाउंदे जिदा है गया V1 V2 V3 ऐदा करके V4 V5 V6 ये 6 लेवल है गए जिदे बेस दे उते तुसी करोड़ा रुपया कमा सकदे जे घरे बैठे किदा वी जदो तुसी ज्वाइन करोगे इन्हें ज्वाइन करोगे तो $100 तुसी पे कर दिता उस तो बाद तुसी इस लेवल दे आजोगे इस लेवल दे आन तो बाद तनु कुछ परसेंटेज मिलेगी V1 ते 30% हैगी है V2 ते 40% हैगी है ऐदा करके तनु V6 तक तनु पैसे आउणगे परसेंटेज दे हिसाब नाल किदा वो मैं तुहानू दसदा V1 ते पैसा कमाउण दा तरीका V1 जदो तुसी इन्हें ज्वाइन किया तुसी सीधा बनते हो V1 ते V1 ते तुहानू मिलदा है 30% वो 30% कमाउण दा ये तरीका हैगा कि तुसी आ रॉयल क्यू ते बाइनेंस इहदा जिहड़ा कॉन्सेप्ट हैगा अर्निंग वाला ये तुसी लोकां नू समझाउणा है ठीक है जी लोकां नू समझाउणा है मान लो तुसी इहदे विच हुण तुसी $150 अमरीकन डॉलर तुसी $150 विच पाता ठीक है जी ਇਹਦਾ ਰੋਬੋਟ ਨੂੰ ਚਲਾਉਣ ਵਾਸਤੇ ਜਿਹੜੇ ਤੇਲ ਦੀ ਲੋੜ ਹੁੰਦੀ ਹੈ ਮੰਨ ਲਓ ਕਿ $10 ਤੁਸੀਂ ਉਹ 'ਚ ਪਾਤੇ ਠੀਕ ਹੈ ਜੀ $30-40 ਤੁਸੀਂ ਟ੍ਰੇਡਿੰਗ ਵਾਲੇ ਵਿੱਚ ਪਾਤੇ $150 ਤੁਸੀਂ ਪਾਤਾ 30% ਇਹ ਉਸ ਦੇ ਬੇਸ 'ਤੇ ਹੈ ਕਿ ਜਿੱਦਾਂ ਮੰਨ ਲਓ ਤੁਸੀਂ ਇੱਕ ਬੰਦਾ ਤੁਸੀਂ ਐਡ ਕੀਤਾ ਇਸ ਗਰੁੱਪ ਦੇ ਵਿੱਚ ਆਪਣੇ ਅੰਡਰ ਜਦੋਂ ਤੁਸੀਂ ਇਹਦਾ ਬਣਾ ਲਓਗੇ ਨਾ ਇੱਕ ਅਕਾਊਂਟ ਬਣਾ ਲਓਗੇ ਤੁਹਾਨੂੰ ਇੱਕ ਕੋਡ ਦਿੱਤਾ ਜਾਵੇਗਾ ਜਿਹੜਾ ਕਿ ਤੁਹਾਡੇ ਫੋਨ ਦੇ ਸੋਫਟਵੇਅਰ ਦੇ ਵਿੱਚ ਹੈਗਾ ਤੁਹਾਨੂੰ ਬਾਹਰ ਲੱਭਣ ਦੀ ਲੋੜ ਨਹੀਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਕਿ ਈਮੇਲ ID ਨੂੰ ਖੋਲ੍ਹਣ ਦੀ ਕੋਈ ਲੋੜ ਨਹੀਂ ਹੈਗੀ ਸੋਫਟਵੇਅਰ ਖੋਲ੍ਹੋਗੇ ਆਪਣੇ ਅਕਾਊਂਟ ਵਿੱਚ ਜਾਓ ਤੁਹਾਨੂੰ ਉੱਥੇ ਤੁਹਾਡਾ ਵੈਰੀਫਿਕੇਸ਼ਨ ਕੋਡ ਉੱਥੇ ਮਿਲ ਜਾਏਗਾ ਠੀਕ ਹੈ ਜੀ ਤੁਸੀਂ ਉਹ ਵੈਰੀਫਿਕੇਸ਼ਨ ਕੋਡ ਇਨਵੀਟੇਸ਼ਨ ਕੋਡ ਜਿਹੜਾ ਹੈਗਾ ਉਹ ਤੁਸੀਂ ਅਗਲੇ ਬੰਦੇ ਨੂੰ ਦਿਓ ਉਹ ਤੁਹਾਡਾ ਵੈਰੀਫਿਕੇਸ਼ਨ ਕੋਡ ਇਨਵੀਟੇਸ਼ਨ ਕੋਡ ਜਿਹੜਾ ਹੈਗਾ ਸੋਫਟਵੇਅਰ ਤੇ ਪਾਏਗਾ ਤੇ ਉਹਦਾ ਸੋਫਟਵੇਅਰ ਵੀ ਖੁੱਲ ਜਾਏਗਾ ਉਹਦਾ ਸੋਫਟਵੇਅਰ ਖੁੱਲ ਗਿਆ ਜਦੋਂ ਉਹਨੇ ਆਪਣੇ ਅਕਾਊਂਟ ਦੇ ਵਿੱਚ $150 ਪਾਇਆ ਮੰਨ ਲਓ ਕਿ ਹੁਣ ਉਹਨੇ ਪਾਇਆ ਵਿਦ ਇਨ ਇੱਕ ਮਿੰਟ ਦੇ ਵਿੱਚ ਜਿਹੜਾ ਤੁਹਾਡਾ 30% ਹੈਗਾ ਨਾ ਉਹ ਤੁਹਾਡੇ ਅਕਾਊਂਟ 'ਚ ਆ ਜਾਏਗਾ ਠੀਕ ਹੈ ਜੀ ਮੰਨ ਲਓ ਤੁਸੀਂ $150 ਪਾਇਆ ਸੀ ਉਹ ਅਗਲੇ ਬੰਦੇ ਨੇ ਵੀ ਵਿੱਚ $150 ਪਾਤਾ ਪਾਉਂਦੇ ਸਾਰ ਹੀ ਤੁਹਾਡਾ 30% ਪਰ ਜਿਹੜਾ ਤੁਹਾਡੇ ਕੋਲ ਪੈਸਾ ਆਏਗਾ ਨਾ ਉਹ ਇਹ $150 ਦੇ ਹਿਸਾਬ ਨਾਲ ਨਹੀਂ ਆਏਗਾ ਤੁਹਾਡਾ ਇਹ ਜਿਹੜਾ ਤੁਸੀਂ ਰੋਬੋਟ ਲਿੱਤਾ ਸੀਗਾ $100 ਦਾ ਉਹ $100 ਦੇ ਹਿਸਾਬ ਨਾਲ ਤੁਹਾਨੂੰ 30% ਆਉਣਗੇ $100 ਦਾ ਜਿਹੜਾ 30% ਹੈਗਾ ਉਹ ਬਣਦਾ ਹੈ $30 ਠੀਕ ਹੈ ਜੀ ਮੈਂ ਤੁਹਾਨੂੰ ਹਟਾ ਦਿੰਦਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏਗਾ V1 ਇੱਕ ਬੰਦੇ ਨੂੰ ਤੁਸੀਂ ਵਿੱਚ ਪਾਇਆ ਤੇ ਤੁਹਾਡੇ ਕੋਲ $30 ਆ ਗਏ ਉਦਾਂ ਹੀ ਤੁਸੀਂ 5 ਬੰਦੇ ਵਿੱਚ ਪਾਓ ਠੀਕ ਹੈ ਜੀ ਤੁਹਾਡਾ ਜਿਹੜਾ ਵਿੱਚ ਪਾਇਆ ਸੀ ਤੁਹਾਡਾ $150 ਜਿਹੜਾ ਡਾਲਰ ਹੈਗਾ ਉਹ ਤੁਹਾਡੇ ਕੋਲ ਵਾਪਿਸ ਆ ਜਾਏਗਾ ਠੀਕ ਹੈ ਜੀ ਇਹ ਕੋਨਸੈਪਟ ਸਮਝ ਆਇਆ ਤੁਸੀਂ $150 ਪਾਇਆ 5 ਬੰਦੇ ਐਡ ਕਰਕੇ ਤੋਂ $150 ਜਿਹੜਾ ਤੁਸੀਂ ਪਾਇਆ ਸੀ ਉਹ ਤੁਹਾਡੇ ਕੋਲ ਵਾਪਿਸ ਆ ਗਿਆ ਉਹਨੂੰ ਤੁਸੀਂ ਕੱਢੋ ਆਪਣੀ ਜੇਬ 'ਚ ਪਾਓ ਅਕਾਊਂਟ 'ਚ ਪਾਓ ਖਰੀਦਦਾਰੀ ਕਰੋ ਸ਼ੋਪਿੰਗ ਕਰੋ ਉਹ ਤੁਹਾਡੇ ਉੱਤੇ ਹੈ ਹੁਣ ਮੰਨ ਲਓ ਆਹ 5 ਬੰਦੇ ਤੁਸੀਂ ਪਾਏ ਇਹਨਾਂ ਦੇ ਬੇਸ 'ਤੇ ਤੁਹਾਨੂੰ ਤੁਹਾਡਾ $150 ਵਾਪਿਸ ਆਇਆ ਠੀਕ ਹੈ ਇਸ ਤੋਂ ਬਾਅਦ ਕਮਾਈ ਕਿਹੜੀ ਹੈਗੀ ਹੈ ਕਮਾਈ ਇਹ ਹੈਗੀ ਹੈ ਕਿ ਤੁਸੀਂ 5 ਤੋਂ ਵੱਧ ਵੀ ਬੰਦੇ ਐਡ ਕਰ ਸਕਦੇ ਹੋ ਠੀਕ ਹੈ ਜਿੰਨੇ ਤੁਸੀਂ ਬੰਦੇ ਐਡ ਕਰੋਗੇ ਉਹਦੇ ਹਿਸਾਬ ਨਾਲ 30-30% ਤੁਹਾਡੇ ਕੋਲ ਆ ਜਾਏਗਾ ਹੁਣ ਆਹ 5 ਬੰਦੇ ਹੈ 5 ਬੰਦੇ ਤੁਸੀਂ ਪਾਏ ਤੁਹਾਨੂੰ $150 ਆ ਗਿਆ
ਉਹ ਪੰਜਾਂ ਨੂੰ ਤੁਸੀਂ ਇਹ ਕਹਿਣਾ ਹੈ ਕਿ ਹਾਂਜੀ ਜਿੱਦਾਂ ਮੈਂ ਤੁਸੀਂ $150 ਪਾਏ ਆ ਉੱਦਾਂ ਤੁਸੀਂ ਵੀ ਅੱਗੇ ਬੰਦੇ ਲੱਭੋ। ਠੀਕ ਹੈ ਜੀ, ਮੰਨ ਲਓ ਪੰਜਾਂ ਬੰਦਿਆਂ ਤੋਂ ਅੱਗੇ ਪੰਜ ਪੰਜ ਬੰਦੇ ਨਹੀਂ ਐਡ ਹੋਏ, ਉਹਨਾਂ ਨੇ ਚਾਰ ਚਾਰ ਬੰਦੇ ਐਡ ਕੀਤੇ, ਪੰਜ ਠੀਕ ਹੈ ਜੀ, ਇੱਕ ਦੋ ਤਿੰਨ ਚਾਰ ਪੰਜ, ਇਹਨੇ ਚਾਰ ਕੀਤੇ, ਚਾਰ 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 ਕਿੰਨਾ ਹੋ ਗਿਆ ਜੀ, ਠੀਕ ਹੈ 20 ਬੰਦੇ ਹੋ ਗਏ। ਜਦੋਂ ਤੁਹਾਡੇ ਅੰਦਰ 20 ਬੰਦੇ ਹੋ ਜਾਣਗੇ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਸਿੱਧੇ ਪੱਖੋਂ ਪੁੱਠੇ ਪੱਖੋਂ, ਸਿੱਧੇ ਪੱਖੋਂ ਆਹ ਤੁਹਾਡਾ ਲੈਵਲ ਹੈ ਨਾ, ਇਹ ਲੈਵਲ ਤੋਂ V2 ਤੇ ਜਾਣ ਵਾਸਤੇ ਤੁਹਾਨੂੰ ਇਹ ਪੰਜ ਹੀ ਜਗ੍ਹਾ ਤੁਹਾਨੂੰ ਸਿਰਫ 3 ਬੰਦੇ ਦੀ ਲੋੜ ਹੈ। ਠੀਕ ਹੈ ਜੀ, 3 ਬੰਦੇ ਤੇ ਉਹ 3 ਬੰਦੇ ਨੇ ਅੱਗੇ ਬੰਦੇ ਕੀਤੇ ਤਾਂ ਤੁਹਾਡੇ ਕੋਲ ਟੋਟਲ ਆ 3 ਨੂੰ ਤੇ ਆ ਇਹਦੇ ਬੰਦਿਆਂ ਨੂੰ ਮਿਲਾ ਕੇ ਜਦੋਂ ਤੁਹਾਡੇ ਕੋਲ ਟੋਟਲ 20 ਬੰਦੇ ਹੋ ਜਾਣਗੇ ਨਾ ਤਾਂ ਤੁਸੀਂ V2 ਤੇ ਚੱਲ ਜਾਓਗੇ। V2 ਤੇ ਪਹੁੰਚੋਗੇ, ਉਸ ਤੋਂ ਬਾਅਦ ਤੁਸੀਂ ਕੋਈ ਬੰਦਾ ਐਡ ਕੀਤਾ ਠੀਕ ਹੈ ਤਾਂ ਪਹਿਲਾਂ ਤੁਹਾਨੂੰ 30% ਮਿਲਦਾ ਸੀ, ਫਿਰ ਤੁਹਾਨੂੰ ਮਿਲਣਗੇ ਉਹਦੇ 40%। ਹੁਣ ਬੰਦੇ ਨੇ $150 ਪਾਇਆ, $150 ਪਾਉਣ ਤੋਂ ਬਾਅਦ $100 ਦਾ ਉਹਦਾ ਰੋਬੋਟ ਸੀਗਾ, ਉਹ $100 ਜਿਹੜਾ ਹੈਗਾ $100 ਦਾ 40% ਯਾਨੀ ਕਿ $40 ਸਿੱਧਾ ਤੁਹਾਡੇ ਰੋਇਲ ਕਿਊ ਦਾ ਜਿਹੜਾ ਅਕਾਊਂਟ ਹੈਗਾ ਉਹਦੇ ਵਿੱਚ 1 ਮਿੰਟ ਦੇ ਵਿੱਚ ਉਹ ਉੱਥੇ ਪਹੁੰਚ ਜਾਣਗੇ। ਤੁਸੀਂ 5 ਬੰਦੇ ਪਾਏ, ਉਹਨਾਂ ਨੇ ਅੱਗੇ ਚਾਰ ਚਾਰ ਲੱਭੇ ਅਤੇ ਤੁਹਾਡਾ ਇਹ ਬਣ ਗਿਆ। ਜਦੋਂ 20 ਬੰਦੇ ਹੋ ਗਏ ਤੁਸੀਂ ਬਣ ਜਾਂਦੇ ਹੋ V2 ਸਿੱਧਾ। V2 ਬਣਨ ਤੋਂ ਬਾਅਦ ਠੀਕ ਹੈ ਜੀ, ਤੁਸੀਂ 5 ਬੰਦੇ ਲੱਭੇ ਹੋਰ ਨਵੇਂ, 5 ਬੰਦੇ ਲੱਭੇ ਠੀਕ ਹੈ ਜੀ, ਉਹਨਾਂ ਦਾ 30% 30 ਨਹੀਂ, ਹੁਣ ਤੁਸੀਂ V2 ਬਣ ਗਏ ਹੋ, V2 ਦੇ ਵਿੱਚ 30 ਨਹੀਂ ਹੈਗੇ ਉਹਦਾ 40% ਹੈਗਾ। $100 ਦੇ ਪਿੱਛੇ 40 ਦੇ ਹਿਸਾਬ ਨਾਲ ਤੁਹਾਨੂੰ ਕਿੰਨਾ ਆਇਆ, $200। ਤੁਸੀਂ 5 ਬੰਦੇ ਹੋਰ ਲੱਭੇ, ਤੁਹਾਨੂੰ ਕਨਸੈਪਟ ਸਮਝ ਆ ਗਿਆ ਪੂਰਾ ਕਿੱਦਾਂ ਹੁੰਦਾ, ਉਹਦੇ ਬੇਸ ਤੇ ਤੁਸੀਂ ਹੋਰ 5 ਬੰਦੇ ਨਾਲ ਗੱਲ ਕੀਤੀ, ਉਹ 5 ਬੰਦੇ ਨੂੰ ਵਿੱਚ ਪਾਇਆ ਜਦੋਂ ਤੁਸੀਂ V2 ਦੀ ਲੈਵਲ ਤੇ ਪਹੁੰਚ ਗਏ ਸੀ, 5 ਬੰਦਿਆਂ ਨਾਲ ਪਾਇਆ ਤੇ ਤੁਹਾਨੂੰ ਪੰਜਾਂ ਦਾ $200 ਆ ਗਿਆ। ਠੀਕ ਹੈ, ਹੁਣ ਤੁਹਾਡੇ ਅੰਦਰ ਹੈਗੇ ਆ 10 ਬੰਦੇ ਟੋਟਲ। ਉਹ 10 ਬੰਦਿਆਂ ਨੇ ਅੱਗੇ, ਮੰਨ ਲਓ ਕਿ ਹਰ ਇੱਕ ਬੰਦੇ ਨੇ ਇੱਥੇ, ਉਸ ਬੰਦੇ ਨੇ ਚਾਰ ਚਾਰ ਬੰਦੇ ਕੀਤੇ ਸੀਗੇ, ਇਹ 5 ਨੇ ਵੀ ਅੱਗੇ ਚਾਰ ਚਾਰ ਕਰਤੇ। ਠੀਕ ਹੈ ਜੀ, ਹੁਣ ਆਹ 5 ਬੰਦੇ ਸੀਗੇ, ਇਹਨਾਂ ਨੇ ਅੱਗੇ ਚਾਰ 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 ਕੀਤੇ, 20 ਬੰਦੇ ਹੋ ਗਏ। ਠੀਕ ਹੈ ਜੀ, ਆਹ ਜਿਹੜੇ 20 ਬੰਦੇ ਆ ਨਾ, ਜਦੋਂ 20 ਬੰਦੇ ਐਡ ਹੋਣਗੇ ਉਹਨਾਂ ਨੇ ਵਿੱਚ ਪੈਸਾ ਪਾਤਾ, ਆਹ 20 ਬੰਦਿਆਂ ਦਾ ਵੀ ਤੁਹਾਨੂੰ 10% ਮਿਲੂਗਾ। ਤੁਹਾਨੂੰ ਵੈਸੇ ਮਿਲਦਾ ਪਿਆ 40%, ਉਹ ਹੈਗੀ ਤੁਹਾਡੇ ਅੰਡਰ, ਬਿਲਕੁਲ ਤੁਹਾਡੇ ਅੰਡਰ। ਪਰ ਆਹ ਜਿਹੜੇ 20 ਹੈਗੇ ਨਾ, ਇਹ ਤੁਹਾਡੇ ਅੰਡਰ ਨਹੀਂ, ਤੁਹਾਡੇ ਬੰਦੇ ਦੇ ਅੰਡਰ ਹੈਗੇ ਆ, ਪਰ ਫਿਰ ਵੀ ਉਹਨਾਂ ਦਾ ਵੀ ਤੁਹਾਨੂੰ ਫਾਇਦਾ ਮਿਲੇਗਾ, ਉਹਨਾਂ ਦਾ ਵੀ ਤੁਹਾਨੂੰ 10% ਮਿਲੇਗਾ। 20 ਬੰਦੇ ਸੀਗੇ, 10%, ਠੀਕ ਹੈ ਜੀ, 1 ਬੰਦੇ ਦਾ 10% 100 ਦੇ ਹਿਸਾਬ ਨਾਲ ਤੁਹਾਡਾ ਰੁਪਏ ਬਣਦਾ, $10 ਬਣਦਾ, ਤੇ 20 ਦਾ 200। ਕੋਨਸੈਪਟ ਸਮਝ ਆਇਆ? ਤੁਸੀਂ 5 ਬੰਦੇ ਐਡ ਕੀਤੇ, 5 ਦੇ ਅੱਗੇ ਚਾਰ ਚਾਰ ਕੀਤੇ, ਤੁਹਾਡਾ 20% ਹੋ ਗਿਆ, 20 ਬੰਦੇ ਹੋ ਗਏ। ਉਹ 20 ਬੰਦਿਆਂ ਤੋਂ ਬਾਅਦ ਤੁਸੀਂ ਬਣ ਗਏ V2। V2 ਬਣਨ ਤੋਂ ਬਾਅਦ ਤੁਸੀਂ 5 ਬੰਦੇ ਹੋਰ ਲੱਭੇ, ਠੀਕ ਹੈ ਜੀ, ਉਹਨਾਂ ਦਾ ਤੁਹਾਨੂੰ 40% ਦੇ ਹਿਸਾਬ ਨਾਲ ਤੁਹਾਨੂੰ $200 ਆ ਗਿਆ ਅਕਾਊਂਟ ਦੇ ਵਿੱਚ। ਇਹ ਜਿਹੜਾ ਪੈਸਾ ਜਾਂਦਾ ਹੈ, ਇਹ ਜਾਂਦਾ ਹੈ ਰੋਇਲ ਕਿਊ ਦੇ ਅਕਾਊਂਟ 'ਚ, ਰੋਇਲ ਕਿਊ ਤੋਂ ਬਾਇਨੈਂਸ, ਬਾਇਨੈਂਸ ਤੋਂ ਤੁਹਾਡੇ ਜੇਬ 'ਚ ਸਿੱਧਾ, ਕੋਈ ਪੈਸਾ ਨਹੀਂ ਕੱਟਦੇ ਵਿੱਚ। 5 ਬੰਦੇ ਐਡ ਕੀਤੇ, ਠੀਕ ਹੈ, 40% ਦਾ ਹਿਸਾਬ ਨਾਲ ਤੁਹਾਨੂੰ $200 ਆ ਗਿਆ।
ਉਹ ਪੰਜ ਨੇ ਵੀ ਅੱਗੇ ਚਾਰ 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 ਲੱਭੇ, 20 ਬੰਦੇ ਹੋ ਗਏ, ਉਹ 20 ਬੰਦਿਆਂ ਦਾ ਵੀ 10% ਦੇ ਹਿਸਾਬ ਨਾਲ $200 ਬਣਿਆ। ਤਾਂ ਯਾਨੀ ਕਿ ਤੁਹਾਡਾ ਤੁਸੀਂ ਪੰਜ ਬੰਦੇ ਭਾਈ ਸਿਰਫ ਨਵੇਂ V2 ਤੋਂ ਬਾਅਦ, ਜਦੋਂ V2 ਬਣ ਗਏ ਨਾ, V2 ਬਣਨ ਤੋਂ ਬਾਅਦ ਤੁਸੀਂ ਸਿਰਫ ਪੰਜ ਬੰਦੇ ਪਾਏ, ਪੰਜ ਬੰਦਿਆਂ ਦੇ ਪਿੱਛੇ ਤੁਹਾਨੂੰ ਕਿੰਨਾ ਕੁ ਮਿਲਿਆ? $400, $100, 72 ਤੋਂ 7500 ਬਣਦਾ ਹੈ, $1 72 ਤੋਂ 75 ਰੁਪਏ ਬਣਦਾ ਹੈ, ਠੀਕ ਹੈ ਜੀ। ਇੱਕ $400 ਬਣਿਆ। ਇਹ ਤੁਸੀਂ ਘਰੇ ਬੈਠੇ ਪੰਜ ਬੰਦੇ ਲੱਭੇ, ਪੰਜ ਬੰਦੇ ਜਿਹੜੇ ਹੈਗੇ ਆ, ਭਾਵੇਂ ਤੁਸੀਂ ਇੱਕ ਮਹੀਨੇ 'ਚ ਲੱਭੋ, ਇੱਕ ਹਫ਼ਤੇ 'ਚ ਲੱਭੋ, ਭਾਵੇਂ ਇੱਕ ਦਿਨ 'ਚ 10 ਬੰਦੇ ਲੱਭੋ, ਗੱਲ ਕਰੋ ਵਿੱਚ ਪਾਓ ਅਤੇ ਆਪਣਾ ਪੈਸਾ ਕਮਾਓ। ਇਹ V2 ਸੀਗਾ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਆਉਂਦੇ ਹਾਂ V3 ਦੇ। V3 ਦਾ ਜਿਹੜਾ ਕੰਸੈਪਟ ਹੈ ਉਹ ਵੀ ਸੇਮ ਹੈ, ਪੰਜ ਬੰਦੇ ਲੱਭੋ, ਠੀਕ ਹੈ ਜੀ। ਉਹ ਪੰਜਾਂ ਨੇ ਵੀ ਅੱਗੇ ਚਾਰ ਚਾਰ ਬੰਦੇ ਲੱਭੇ, 20 ਬੰਦੇ ਉਹਨਾਂ ਦੇ ਅੰਡਰ ਹੋ ਗਏ। ਜਦੋਂ ਤੁਸੀਂ ਪੰਜ ਬੰਦੇ ਲੱਭੇ, V1 ਕੀ ਸੀਗਾ? 30%, V2 40%, ਅਤੇ V3 ਜਿਹੜਾ ਹੈਗਾ ਉਹ ਹੈਗਾ 50%। ਅਤੇ ਪੰਜ ਬੰਦਿਆਂ ਦਾ 50%, 100 ਤੁਹਾਡਾ ਰੋਬੋਟ ਜਿਹੜਾ ਤੁਸੀਂ ਰੋਇਲ ਕਿਊ ਦਾ ਰੋਬੋਟ ਲਿੱਤਾ ਸੀ $100 ਦਾ, ਉਹਦੇ ਵਿੱਚੋਂ ਤੁਹਾਨੂੰ 50% ਮਿਲਣਗੇ। ਇੱਕ ਬੰਦੇ ਦਾ ਬਣਿਆ $50, ਪੰਜ ਬੰਦਿਆਂ ਦਾ ਬਣਿਆ $250। ਉਹ ਵੀ ਪੰਜ ਬੰਦਿਆਂ ਨੇ ਫਿਰ ਚਾਰ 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 ਬੰਦੇ ਲੱਭੇ, ਉਹਨਾਂ ਦਾ ਬਣਿਆ 20 ਬੰਦੇ ਬਣ ਗਏ, ਠੀਕ ਹੈ ਜੀ। ਉਹ ਜਦੋਂ 20 ਬੰਦੇ ਬਣਦੇ ਆ, 20ਾਂ ਦਾ ਜਿਹੜਾ V1 ਤੇ ਤੁਹਾਨੂੰ ਉਹ ਬੰਦਿਆਂ ਦਾ ਕੁਛ ਨਹੀਂ ਮਿਲਦਾ, V2 ਜਿਹੜਾ ਹੈਗਾ ਉਹਦੇ ਵਿੱਚ ਤੁਹਾਨੂੰ 10% ਮਿਲਦਾ ਪਰ ਪਰਸਨ, ਜਿਹੜਾ ਕਿ ਤੁਹਾਡੇ ਅੰਡਰ ਨਹੀਂ, ਤੁਹਾਡੇ ਥੱਲੇ ਤੋਂ ਥੱਲੇ। ਆਹ ਤੁਸੀਂ ਹੈਗੇ ਜੇ, ਠੀਕ ਹੈ ਜੀ, ਤੁਸੀਂ ਆਪਣੇ ਥੱਲੇ ਪੰਜ ਪਾਏ ਬੱਚੋ, ਆਹ ਤੁਹਾਡੇ ਪੰਜ ਬੱਚੇ, ਉਹ ਤੁਹਾਡੇ ਪੰਜ ਬੱਚਿਆਂ ਨੇ ਅੱਗੇ ਚਾ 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 ਹੋਰ ਲੱਭੇ, ਆਹ ਤੁਹਾਡੇ ਆ ਗਏ ਪੋਤੇ ਪੋਤਰੀਆਂ, ਠੀਕ ਹੈ ਜੀ। ਹੁਣ ਤੁਹਾਡੇ ਪੋਤੇ ਪੋਤਰੀਆਂ ਨੇ ਦੁਬਾਰਾ ਫਿਰ ਵਿੱਚ ਪੈਸੇ ਪਾਏ, ਪੈਸੇ ਪਾਉਣ ਤੋਂ ਬਾਅਦ ਜਿੱਥੇ ਤੁਹਾਨੂੰ V2 ਤੇ 10% ਮਿਲਦਾ ਸੀ, V3 ਤੇ 20% ਮਿਲੇਗਾ। 20% 20 ਬੰਦਿਆਂ ਦਾ ਕਿੰਨਾ ਬਣਿਆ? 400। ਕਿੰਨਾ ਬਣ ਗਿਆ ਜੀ? 650। ਇਹ ਜਿਹੜਾ ਕੰਮ ਹੈ, ਇਹ ਜਿਹੜਾ ਪੈਸਾ ਤੁਸੀਂ ਕਮਾ ਰਹੇ ਹੋ, ਇਹ ਤੁਸੀਂ ਘਰੇ ਬੈਠ ਕੇ ਕਮਾ ਰਹੇ ਹੋ, ਤੁਹਾਨੂੰ ਕਿਸੇ ਦੇ ਅੰਡਰ ਕੰਮ ਕਰਨ ਦੀ ਲੋੜ ਨਹੀਂ। ਇਹ ਨਹੀਂ ਹੈਗਾ ਕਿ ਤੁਸੀਂ ਤੁਹਾਨੂੰ ਕੰਪਨੀ ਨੇ ਕਿਹਾ ਕਿ ਹਾਂਜੀ ਤੁਸੀਂ ਇੱਕ ਮਹੀਨੇ ਦੇ ਵਿੱਚ ਹੀ ਬੰਦੇ ਲੱਭਣੇ ਆ, ਨਾ ਜੀ, ਭਾਵੇਂ ਤੁਸੀਂ ਸਾਲ ਲਾ ਲਓ, ਸਾਲ ਦੇ ਵਿੱਚ ਤੁਸੀਂ ਪੰਜ ਬੰਦੇ ਲੱਭੋ ਸਿਰਫ, ਠੀਕ ਹੈ ਜੀ। ਪੂਰਾ ਦਿਨ ਸੁੱਤੇ ਰਹੋ, ਸ਼ਾਮ ਨੂੰ ਨਿਕਲੋ, ਜਾ ਕੇ ਇੱਕ ਬੰਦਾ ਲੱਭੋ ਵਿੱਚ ਪਾਓ। ਇੱਕ ਇੱਕ ਬੰਦਾ ਵੀ ਤੁਸੀਂ ਰੋਜ਼ ਦਾ ਪਾਉਂਦੇ ਹੋ ਨਾ, ਤਾਂ ਤੁਸੀਂ, ਮੈਂ ਕਹਿੰਦਾ ਤੁਸੀਂ ਮਹੀਨੇ ਦੇ ਵਿੱਚ ਵਿੱਚ ਤੁਸੀਂ ਲੱਖਪਤੀ ਬਣ ਸਕਦੇ ਹੋ। 650 ਨੂੰ ਚਲੋ ਮੈਂ 75 ਨਾਲ ਵੀ ਗੁਣਾ ਕਰਦਾ ਨਾ, ਜਿਹੜਾ 75 ਇਸ ਟਾਈਮ ਤੇ ਮਾਰਕੀਟ ਰੇਟ, US ਡਾਲਰ ਦਾ ਮਾਰਕੀਟ ਰੇਟ ਚੱਲਣ ਦਿਆ, 650 ਗੁਣਾ 75, ਇਹ ਕਿੰਨਾ ਬਣਿਆ ਜੀ? 48,750। 48,750 ਰੁਪਏ ਇੰਡੀਅਨ ਮਨੀ, ਠੀਕ ਹੈ, ਇੰਡੀਆ ਦੇ ਰੁਪਏ, ਗਾਂਧੀ ਵਾਲੇ, ਇਹ ਤੁਹਾਨੂੰ ਘਰੇ ਬੈਠੇ ਮਿਲੇ। ਤੁਸੀਂ ਕਿੰਨੇ ਬੰਦੇ ਐਡ ਕੀਤੇ ਆਪਣੇ ਥੱਲੇ? V1 ਤੇ 5 ਬੰਦੇ, V2 ਤੇ 5 ਬੰਦੇ, V3 ਤੇ 5 ਬੰਦੇ, 15 ਬੰਦੇ ਐਡ ਕੀਤੇ, ਤੁਹਾਨੂੰ ਮਿਲਿਆ 48,750। ਇਹਨੂੰ ਜੇ ਆਪਾਂ ਇਹਦੇ ਨਾਲ
ਭਾਗ ਕਰਦੇ ਨਾ ਤਾਂ ਸਾਨੂੰ ਇੱਕ ਬੰਦੇ ਦਾ ਤੁਹਾਨੂੰ ਜਿਹੜਾ ਮਿਲਿਆ ਉਹ ਮਿਲਿਆ 3250 ਰੁਪਏ। ਤੁਸੀਂ ਮਾਰਕੀਟ ਜਾਓਗੇ ਨਾ ਕਿਤੇ ਕੰਮ ਕਰਨ ਵਾਸਤੇ ਤਾਂ ਤੁਹਾਨੂੰ 3250 ਕਿਸੇ ਨੇ ਹਫਤੇ ਚ ਨਹੀਂ ਦੇਣਾ। ਜੋ ਇੰਡੀਅਨ ਮਾਰਕੀਟ ਦੀ ਇਸ ਟਾਈਮ ਜੋ ਵੈਲਿਊ ਚੱਲਣ ਦੀ ਹੈ ਮੈਨੂੰ ਥੋੜਾ ਪਤਾ ਹੈਗਾ। ਥੱਲੇ ਥੱਲੇ ਵੀ ਕਿਤੇ ਕੰਮ ਕਰੋਗੇ ਨਾ ਠੀਕ ਹੈ ਤਾਂ ਵੀ ਤੁਹਾਨੂੰ ਜਿਹੜੀ ਮਹੀਨੇ ਦੀ ਸੈਲਰੀ ਹੈਗੀ ਹੈ 10,000 11,000 12,000 ਮਿਲੂਗੀ, ਇਸ ਤੋਂ ਵੱਧ ਨਹੀਂ ਮਿਲਦੀ। ਇੱਥੇ ਤੁਸੀਂ ਜੇ ਆਹ ਕੰਮ 15 ਬੰਦੇ ਹੈਗੇ ਤੁਸੀਂ ਅੱਜ ਲੱਭੇ ਆ ਹਫਤੇ ਦੇ ਵਿੱਚ ਲੱਭ ਲਏ ਆ ਤਾਂ ਹਫਤੇ ਵਿੱਚ ਤੁਹਾਡੀ ਸੈਲਰੀ ਬਣੀ 48,000 ਠੀਕ ਹੈ ਜੀ। ਤਾਂ 48 ਤੋਂ ਬਾਅਦ ਜਿੰਨਾ ਤੁਸੀਂ ਬੰਦੇ ਥੱਲੇ ਐਡ ਕਰੀ ਜਾਓਗੇ ਓਨੀ ਤੁਹਾਡੀ ਜਿਹੜੀ ਹੈਗੀ ਹੈ ਤਨਖਾਹ ਇੱਥੇ ਜੋ ਵੀ ਪੈਸਾ ਹੈਗਾ ਇਹ ਵੱਧਦਾ ਜਾਏਗਾ, ਘਟੇਗਾ ਨਹੀਂ। ਨਾ ਹੀ ਇਹਨਾਂ ਨੇ ਕੋਈ ਪੈਸਾ ਵਿੱਚੋਂ ਨਹੀਂ ਲੈਣਾ ਠੀਕ ਹੈ, ਨਾ ਹੀ ਅੱਗੇ ਜਿਹੜੀ ਬਾਇਨੈਂਸ ਕੰਪਨੀ ਹੈ ਨਾ ਹੀ ਉਹਨੇ ਕੋਈ ਪੈਸਾ ਲੈਣਾ। ਬਸ ਇਹ ਹੈ ਕਿ ਜਦੋਂ ਤੁਸੀਂ ਬਾਇਨੈਂਸ ਤੋਂ ਆਪਣੇ ਅਕਾਊਂਟ ਦੇ ਵਿੱਚ ਪੈਸਾ ਪਵਾਓਗੇ ਉਹ ਥੋੜ੍ਹੇ ਜਿਹੇ ਪਰਸੈਂਟੇਜ ਹੈਗੇ ਹੈ 3 to 3.5% 100 ਡਾਲਰ ਦੇ ਪਿੱਛੇ 3 to 3.5 ਰੁਪਏ ਤਾਂ $3.5 ਇਹ ਉਹਨਾਂ ਨੇ ਆਪਣੀ ਫੀਸ ਕੱਟਣੀ ਹੈ ਬਸ ਹੋਰ ਕੁਛ ਨਹੀਂ। ਉਹੀ ਤੁਸੀਂ ਰੋਇਲ ਕਿਊ ਜਿਹੜਾ ਹੈਗਾ ਜਦੋਂ ਤੁਸੀਂ ਉਹਦੇ ਵਿੱਚ $100 ਪਾਇਆ ਸੀ ਨਾ ਤਾਂ ਉਹ ਕਹਿੰਦੇ ਸੀ $100 ਦੀ ਜਗ੍ਹਾ ਇੱਥੇ $10 ਐਕਸਟਰਾ ਪਾ ਦਿਓ, $15 ਪਾ ਦਿਓ, $20 ਪਾ ਦਿਓ, ਉਹ ਇਹਦੇ ਵਿੱਚ ਰਹਿਣਗੇ। $100 ਦਾ ਬੂਟ $20 ਐਕਸਟਰਾ ਵਿੱਚ ਪਾਤੇ $120 ਹੋ ਗਏ ਠੀਕ ਹੈ ਜੀ। ਪਰ ਤੁਹਾਨੂੰ ਜਿਹੜਾ ਪੈਸਾ ਆਏਗਾ ਉਹ ਤੁਹਾਨੂੰ ਉਹ 100 ਦੇ ਹਿਸਾਬ ਨਾਲ ਹੀ ਆਏਗਾ, ਤੁਹਾਡੇ ਆਹ 120 ਵਿੱਚ ਪਏ ਅਤੇ ਜਦੋਂ ਤੁਸੀਂ ਇਹਦੇ ਥਰੂ ਬਾਇਨੈਂਸ ਦੇ ਵਿੱਚ ਜਾ ਕੇ ਪੈਸਾ ਜਿਹੜਾ ਅਕਾਊਂਟ ਦੇ ਵਿੱਚ ਆਪਣੇ ਪਵਾ ਰਹੇ ਹੋ ਨਾ ਉਹ ਜਿਹੜਾ 3 to 3.5% ਹੈਗਾ ਉਹ ਤੁਹਾਡੇ ਪੈਸੇ ਤੋਂ ਨਹੀਂ ਕੱਟਣਗੇ, ਉਹ ਆਹ ਜਿਹੜਾ ਤੁਸੀਂ ਆਹ $20 ਐਕਸਟਰਾ ਪਾਇਆ ਸੀ ਉਹ ਇਹਦੇ ਵਿੱਚੋਂ ਹੀ ਕੱਟ ਲੈਣਗੇ। ਇਹ ਹੈਗਾ ਉਸ ਕੰਪਨੀ ਦਾ ਫਿਊਲ ਤੇਲ ਪੈਟਰੋਲ ਡੀਜ਼ਲ ਮੰਨ ਲਓ ਜਿੱਦਾਂ ਵੀ ਮਿੱਟੀ ਦਾ ਤੇਲ ਭਾਵੇਂ ਫੂਕ ਦਿਓ ਉਹ ਚੀਜ਼ ਹੈਗੀ ਹੈ ਆਹ ਇੰਨਾ ਕੁ ਵਿੱਚ ਪੈਂਦਾ ਹੈ, ਇਸ ਤੋਂ ਬਾਅਦ ਹੋਰ ਕੁਛ ਨਹੀਂ ਹੈਗਾ। V1 V2 V1 ਚ 30% V2 ਚ 40% ਅਤੇ ਤੁਹਾਡੇ ਪੋਤਰੇ ਪੋਤਰੀਆਂ ਦੇ ਵਿੱਚੋਂ ਦੀ ਠੀਕ ਹੈ ਇਹਤੋਂ ਮਿਲਿਆ ਸਾਨੂੰ, ਮੈਂ ਤੁਹਾਨੂੰ ਹੁਣ ਪੂਰਾ ਲਿਖ ਕੇ ਦਿੰਦਾ ਇੱਥੇ V1 ਤੁਹਾਡੇ ਬੱਚਿਆਂ ਤੋਂ ਤੁਹਾਨੂੰ ਮਿਲਿਆ 30% ਠੀਕ ਹੈ ਜੀ। V2 ਤੁਹਾਡੇ ਬੱਚਿਆਂ ਤੋਂ ਤੁਹਾਨੂੰ ਮਿਲਿਆ 40% ਇਸ ਤੋਂ ਬਾਅਦ ਤੁਹਾਡੇ ਜਿਹੜੇ ਪੋਤਰੇ ਹੈਗੇ ਉਹਨਾਂ ਤੋਂ ਮਿਲਿਆ ਤੁਹਾਨੂੰ 10% ਠੀਕ ਹੈ ਜੀ। V3 ਬੱਚਿਆਂ ਤੋਂ ਮਿਲਿਆ 50% ਪੋਤਰਿਆਂ ਤੋਂ ਮਿਲਿਆ 20% ਇਹ ਹੈਗਾ ਸੀ V3 ਦਾ। V4 ਤੇ ਤੁਹਾਨੂੰ ਇੱਥੇ ਮਿਲਿਆ 60% ਬੱਚਿਆਂ ਤੋਂ ਅਤੇ 30% ਪੋਤਰੇ ਪੋਤਰੀਆਂ ਤੋਂ। ਅੱਗੇ ਆਉਂਦਾ ਹੈ V5 V5 ਦਾ ਤੁਹਾਨੂੰ ਮਿਲਿਆ 65% ਪੋਤੇ ਪੋਤਰੀਆਂ ਤੋਂ 40% ਠੀਕ ਹੈ ਜੀ। ਤੇ V6 ਤੇ ਤੁਹਾਨੂੰ ਮਿਲਿਆ 70% ਤੁਹਾਡੇ ਬੱਚਿਆਂ ਤੋਂ ਪੋਤਰੇ ਪੋਤਰੀਆਂ ਤੋਂ 50% ਇਹ ਜਿਹੜੀ ਹੈਗੀ ਹੈ ਇਹ ਹੈਗੇ ਆ ਲੈਵਲ ਤੁਹਾਡੀ ਪੋਸਟ ਕੰਪਨੀ ਦੇ ਵਿੱਚ ਕੀ ਪੋਸਟ ਹੈ V1 ਤੇ V2 V3 V4 V5 V6 ਇਹ ਤੁਹਾਡੀ ਪੋਸਟ ਹੈ। ਆਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਹੈਗੀ ਹੈ ਤੁਹਾਡੀ ਕਮਾਈ ਸੈਲਰੀ, ਇਹਨਾਂ ਦੇ ਲੈਵਲ ਦੇ ਬੇਸ ਤੇ ਤੁਹਾਡੀ ਸੈਲਰੀ ਬਣਨੀ ਹੈ। ਹੁਣ V1 ਹੈਗਾ
V1 तो V2 ते जान दा की हैगा मसला वो ए हैगा कि एक ता ताडे थले ताडे जेडे बच्चे हैगे है तीन बच्चे होने चाहिए है ठीक है जी भावे ये तीन होन पांच होन सत होन दस होन वो ताडे उत्ते हैगा मान लो ताडे अंडर तीन बच्चे हैगे है ठीक है तो ताडे पोतरे पोतरियां अगे हो गए 17 टोटल आ जड़ियां हैगे ना आ ताडे बच्चे आ ताडे पोतरे पोतरियां इस दोनों नु मिला के ताडे थल्ले 20 बंदे होने चाहिए है आ जड़े बड़े बच्चे है ये तो पक्के होने चाहिए कि तीन ही होण तीन तो घट नहीं तीन तो वध जिन्ने मर्जी हो जाए ठीक है जी 20 बंदे हो गए तो तुसी सीधा V2 ते पहुंच गए ठीक है जी हुण तुसी V2 ते हैगे हो V2 ते आन तो बाद ताडे थल्ले ताडे बच्चे टोटल 5 बच्चे होने चाहिए है ठीक है जी ते ओ 5 बच्चियां तो अगे 100 ताडे पोतरे पोतरियां होण 100% चाहिए ने तीन तो ताडे पहले हो गए सीगे ठीक है दो होर विच नवें पाके 5 कर लो तो उन्हां दे अगे 100 पोतरे पोतरियां ताडे जदों ओ ताडे कोल हो जाणगे ते तुसी सीधा बन जाओगे V3 ठीक है जी V3 ओ हैगा जिदे विच तुहानू 50% मिलणगे ए 100 डॉलर दे उत्ते ठीक है जी ओ 100 डॉलर ते 50% ते ਤੁਹਾਡੇ ਬੱਚਿਆਂ ਤੋਂ ਤੇ ਤੁਹਾਡੇ ਪੋਤਰੇ ਪੋਤਰੀਆਂ ਤੋਂ 20% ਆ 5 ਬੰਦੇ 5 ਮੰਨ ਲਓ ਤੁਸੀਂ ਨਵੇਂ ਪਾਏ ਸੀਗੇ ਤੇ 5 ਦਾ $250 ਹੋ ਗਿਆ ਆ 100 ਹੈਗੇ ਆ 100 ਦਾ 20% 2000 2250 US ਡਾਲਰ ਅਮਰੀਕਨ ਡਾਲਰ ਠੀਕ ਹੈ ਜੀ मैं तो अंदाज़ है 2250 कितना बने हैं थोड़ा लागे शागे 170,000 रुपए ये तुसी कमाए V3 दे उते V3 ते पहुंच दे साथ आदे कोल ताडी सैलरी आई 170,000 ਕੋਈ ਦਊਗਾ ਤੁਹਾਨੂੰ ਕੋਈ ਨਹੀਂ ਦਿੰਦਾ ਅੱਜ ਦੇ ਟਾਈਮ ਤੇ ਤਾਂ ਕੋਈ ਵੈਸੇ ਨਹੀਂ ਦੇਣ ਨੂੰ ਤਿਆਰ ਕਿਸੇ ਨੂੰ ਤੁਸੀਂ ਕਹੋਗੇ ਨਾ ਮੈਨੂੰ 5 ਰੁਪਏ ਵੀ ਦੇ ਦੇ ਉਹ ਕਹੇਗਾ 5 ਰੁਪਏ ਮੈਂ ਕਿੱਥੋਂ ਲਿਆਵਾਂ ਇਹ ਸੀਗਾ V3 ਤੱਕ ਹੁਣ V3 ਤੋਂ V4 ਜਾਣ ਵਾਸਤੇ ਤੁਹਾਨੂੰ 8 ਤੁਹਾਡੇ ਆਪਣੇ ਬੱਚੇ ਚਾਹੀਦੇ ਆ ਠੀਕ ਹੈ ਜੀ ਉਹ 8 ਬੱਚਿਆਂ ਤੋਂ ਤੁਹਾਨੂੰ ਅੱਗੇ 300 ਪੋਤਰੇ ਪੋਤਰੀਆਂ ਚਾਹੀਦੇ ਨੇ 300 ਦਾ ਸਿੱਧਾ ਸਿੱਧਾ ਹਿਸਾਬ ਠੀਕ ਹੈ ਜੀ 300 ਦਾ ਆਪਾਂ ਜਦੋਂ V4 ਤੱਕ ਜਾਣਾ ਹੈ ਨਾ ਤਾਂ 30% ਮਿਲੇਗਾ ਠੀਕ ਹੈ ਜੀ 300 ਦਾ 30% $9,000 ਸਿੱਧਾ ਤੁਹਾਡੇ ਕੋਲ ਆ ਗਿਆ $9,000 है अमेरिकन डॉलर जिंदी $1 की कीमत 75 रुपए है आ 8 सी गए पिछले वाले पासे 5 ही गए ठीक है तुसी 3 होर दोगे पा लो ओ 3 बंदे दा ठीक है जी एदे विच जड़ा हैगा एदे विच तुहानू मिलदा है 50% जी 60% 3 पाए ਠੀਕ ਹੈ 3 ਦਾ ਬਣਿਆ $180 ਤੇ ਇੱਥੇ ਵੀ 180 ਪਾਇਆ ਤੇ 9180 ਦਾ ਛੋਟਾ ਛੋਟਾ ਹਿਸਾਬ 690,000 ਰੁਪਏ ਕਿੰਨਾ ਆਪਾਂ ਕਦੀ ਕਮਾ ਸਕਦੇ ਹਾਂ 1 ਮਹੀਨੇ ਚ 2 ਮਹੀਨੇ ਚ 3 ਮਹੀਨੇ ਚ ਨਹੀਂ ਨਾ
कोई कंपनी दे विच तुसी मास्टर डिग्री या कुछ किता होएगा ना बैचलर डिग्री ਉਹ ਵੀ ਤੁਹਾਨੂੰ ਮਹੀਨੇ ਦਾ ਲੱਖ ਸਵਾ ਲੱਖ ਰੁਪਇਆ ਵੱਧ ਤੋਂ ਵੱਧ 1.5 ਲੱਖ ਰੁਪਇਆ ਮਹੀਨੇ ਦਾ ਦੇਵੇਗੀ ਜੇ ਤੁਹਾਨੂੰ ਪੂਰਾ ਕੰਮ ਚੰਗੀ ਤਰ੍ਹਾਂ ਆਉਂਦਾ ਇੱਥੇ ਘਰੇ ਬੈਠੇ ਕਿੰਨੇ ਕੁ ਬੰਦੇ ਲੱਭੇ ਤੁਸੀਂ 8 ਟੋਟਲ ਜਿਹੜੇ ਕੀ ਤੁਹਾਡੇ ਅੰਡਰ ਹੈਗੇ ਆ ਠੀਕ ਹੈ ਜੀ ਉਹ 8 ਨੂੰ ਭਾਵੇਂ ਤੁਸੀਂ 8 ਰੱਖੋ ਠੀਕ ਹੈ ਭਾਵੇਂ ਇਹਦੇ 80 ਕਰ ਦਿਓ ਠੀਕ ਹੈ ਜੀ ਉਹ 80 ਦੇ ਹਿਸਾਬ ਨਾਲ ਵੀ ਤੁਹਾਨੂੰ ਪੈਸਾ ਆਏਗਾ ਉਹ 80 ਨੇ ਅੱਗੇ ਬੰਦੇ ਲੱਭੇ ਪੂਰੇ 300 ਹੋ ਗਏ ਤੁਹਾਡੇ ਅੰਡਰ ਠੀਕ ਹੈ ਜੀ 300 ਹੋ ਗਏ 9000 ਹੈ ਤਾਂ 80 ਬੰਦੇ ਹੈਗੇ ਆ 80 ਤੁਹਾਡੇ V1 ਦੇ ਵਿੱਚ ਐਂਟਰ ਕਰ ਜਦੋਂ ਐਂਟਰ ਕਰਦੇ ਕੰਪਨੀ ਦੇ ਵਿੱਚ ਉਹ V1 ਜਿਹੜੀ ਪੋਸਟ ਹੈਗੀ ਉਹਦੇ ਵਿੱਚ ਐਂਟਰ ਕਰਦੇ ਆ ਠੀਕ ਹੈ V1 ਚ ਕੀ ਹੈਗਾ ਸੀਗਾ ਤੁਹਾਨੂੰ 30% ਹੁੰਦਾ 80 ਬੰਦਿਆਂ ਦਾ ਕਿੰਨਾ ਬਣਿਆ $2400 80 ਬੰਦਿਆਂ ਦਾ ਸਿੱਧਾ ਹਿਸਾਬ ਕਿਤਾਬ ਇੱਧਰ ਹੋ ਗਿਆ ਠੀਕ ਹੈ 80 ਨੇ ਅੱਗੇ 300 ਬੱਚੇ ਲੱਭੇ ਠੀਕ ਹੈ ਜੀ 300 ਦਾ 30% 9000 ਕਿੰਨਾ ਬਣਿਆ ਜੀ 11400 ਹੁਣ ਆ 11400 ਦਾ 75 ਦੇ ਹਿਸਾਬ ਨਾਲ ਜੇ ਆਪਾਂ ਲਾਈਏ ਤੇ ਇਹ ਕੁਛ ਬਣਦਾ ਵਾ 8.5 ਲੱਖ ਅੱਠ ਲੱਖ 55 ਹਜ਼ਾਰ 8 ਲੱਖ 'ਚ ਵਧੀਆ ਗੱਡੀ ਪੈ ਜਾਂਦੀ ਹੈ ਕੋਠੀ ਵੀ ਬਣ ਜਾਂਦੀ ਹੈ ਜੇ ਬਣਾਉਣੀ ਹੋਵੇ ਇਹ ਸੀਗਾ V3 ਤੋਂ V4 ਹੁਣ ਆਪਾਂ ਜਾਂਦੇ ਹਾਂ V4 ਤੋਂ V5 V4 ਤੋਂ V5 V4 ਤੋਂ V5 ਠੀਕ ਹੈ ਜੀ ਉੱਥੇ ਜਾਣ ਵਾਸਤੇ ਤੁਹਾਨੂੰ ਕੰਮ ਤਾਂ ਉਹੀ ਹੈ ਠੀਕ ਹੈ ਜੀ ਪੈਸਾ ਤੁਹਾਨੂੰ ਉਸੇ ਹੀ ਤਰੀਕੇ ਆਏਗਾ ਜਿਹੜਾ ਕਿ ਤੁਹਾਨੂੰ ਪਹਿਲਾਂ ਆਇਆ ਸੀ ਪਰ V4 ਦੇ ਵਿੱਚ ਇਹ ਹੈਗਾ V4 ਤੋਂ V5 ਤੱਕ ਜਾਣ ਵਾਸਤੇ ਪਿਛਲੇ 'ਚ ਤੁਹਾਨੂੰ 8 ਬੰਦੇ ਤੁਹਾਡੇ ਅੰਡਰ ਚਾਹੀਦੇ ਸੀ ਇਹਦੇ ਵਿੱਚ ਤੁਹਾਨੂੰ 12 ਚਾਹੀਦੇ ਨੇ 8 ਬੰਦੇ ਕਿਤੇ ਸੀਗੇ ਠੀਕ ਹੈ ਹੁਣ ਇਹ 'ਚ ਤੁਹਾਨੂੰ 12 ਚਾਹੀਦੇ ਨੇ 12 ਠੀਕ ਹੈ ਇਹ 8 ਪਰ ਪਿਛਲੇ ਵਾਲੇ 'ਚ ਮੰਨ ਲਓ ਜਿੱਦਾਂ ਤੁਸੀਂ ਕਿਹਾ ਸੀ ਤੁਹਾਨੂੰ ਮੈਂ ਦੱਸਿਆ ਤੁਸੀਂ ਸ਼ਾਇਦ 80 ਬੰਦੇ ਕਰ ਲਏ ਸੀ 50 ਵੀ ਕਰ ਲਏ 30 ਵੀ ਕਰ ਲਏ ਠੀਕ ਹੈ ਜੀ 12 ਬੰਦੇ ਇੱਥੇ ਚਾਹੀਦੇ ਹੈ ਠੀਕ ਹੈ 12 ਦੇ ਹਿਸਾਬ ਨਾਲ ਜਿਹੜਾ ਪੈਸਾ ਬਣੇਗਾ ਉਹ ਤੁਹਾਨੂੰ ਆ ਜਾਏਗਾ ਠੀਕ ਹੈ ਜੀ ਪਰ 12 ਦੇ ਥੱਲੇ ਠੀਕ ਹੈ ਤੁਹਾਨੂੰ ਟੋਟਲ ਆਹ ਤਾਂ ਤੁਹਾਡੇ ਬੱਚੇ ਸੀਗੇ ਇਹਦੇ ਥੱਲੇ ਤੁਹਾਨੂੰ 800 ਪੋਤੇ ਪੋਤਰੀਆਂ ਚਾਹੀਦੇ ਨੇ ਇਹ ਜਿਹੜਾ ਪੋਤਰੇ ਪੋਤਰੀਆਂ ਦਾ ਜਿਹੜਾ ਕਨਸੈਪਟ ਹੈਗਾ ਨਾ ਇਹ ਨਹੀਂ ਕਿ ਤੁਹਾਨੂੰ ਖੁਦ ਨੂੰ ਕਰਨਾ ਠੀਕ ਹੈ ਜੀ ਇਹ ਤੁਹਾਡੇ ਅੰਡਰ ਜਿਹੜੇ ਬੰਦੇ ਹੈਗੇ ਉਹਨਾਂ ਨੇ ਅੱਗੇ ਲੱਭਣੇ ਆ ਤੁਸੀਂ ਕੀਤਾ ਆਪਣੇ ਬੱਚਿਆਂ ਨੂੰ ਐਡ ਕੀਤਾ ਠੀਕ ਹੈ ਬੱਚੇ ਨੇ ਪੋਤਰੇ ਪੋਤਰੀਆਂ ਨੂੰ ਐਡ ਕੀਤਾ ਉਹ ਪੋਤਰੇ ਪੋਤਰੀਆਂ ਨੇ ਅੱਗੇ ਅੱਗੇ ਤੁਹਾਡੇ ਚੌਥੀ ਪੀੜ੍ਹੀ ਨੂੰ ਵੀ ਵਿੱਚ ਲੈ ਕੇ ਆਏ ਠੀਕ ਹੈ ਤੁਸੀਂ 5 ਕੀਤੇ ਠੀਕ ਹੈ 5 ਨੇ ਅੱਗੇ 20 ਕਰਤੇ ਉਹ 20 ਦੇ ਹਰ ਇੱਕ ਬੰਦੇ ਨੇ 2-2 ਬੰਦਾ ਵੀ ਲੱਭਿਆ ਤਾਂ 400 ਬੰਦਾ ਤੁਹਾਡੇ ਅੰਡਰ ਹੋ ਗਿਆ ਉਹ 400 ਨੇ ਅੱਗੇ 2-2 ਬੰਦੇ ਲੱਭੇ ਤਾਂ 800 ਹੋ ਗਿਆ ਠੀਕ ਹੈ ਇਹ ਜਿਹੜਾ 800 ਹੈ ਨਾ ਇਹ ਇਹਦੇ ਅੰਡਰ ਵੀ ਹੈਗਾ ਇਹਦੇ ਅੰਡਰ ਵੀ ਹੈਗਾ ਤੇ ਇਹ ਇਹਦੇ ਅੰਡਰ ਵੀ ਜਾਏਗਾ ਆ ਜਿਹੜਾ 800 ਹੈ ਨਾ ਇਹ ਤੁਹਾਡੇ ਥੱਲੇ ਵੀ ਆਏ ਤੁਹਾਡੇ ਬੱਚਿਆਂ ਦੇ ਥੱਲੇ ਵੀ ਆਏ ਤੁਹਾਡੇ ਪੋਤਰੇ ਪੋਤਰੀਆਂ ਦੇ ਥੱਲੇ ਵੀ ਆਏ ਇਹ ਤੁਹਾਡੀ ਚੌਥੀ ਪੀੜ੍ਹੀ ਸੀ ਠੀਕ ਹੈ ਇਹ ਚੌਥੀ ਪੀੜ੍ਹੀ ਨੇ ਵੀ ਅੱਗੇ ਮੰਨ ਲਓ 2-2 ਬੰਦੇ ਲੱਭੇ ਤਾਂ 1600 ਬੰਦਾ ਹੋ ਗਿਆ ਇਹ ਵੀ ਤੁਹਾਡੇ ਸਾਰੇ ਇਹਦੇ ਥੱਲੇ ਆਉਣਗੇ ਇਹ ਇਕੱਲਾ ਇਹਦੇ ਥੱਲੇ ਨਹੀਂ ਹੈਗੇ ਇਹ ਤੁਹਾਡੇ ਥੱਲੇ ਵੀ ਹੈਗੇ ਹੈ ਠੀਕ ਹੈ ਜੀ ਹੁਣ 800 ਬੰਦਾ 800 ਪੋਤਰੇ ਪੋਤਰੀਆਂ ਲੱਭੇ ਤੁਹਾਡੇ ਬੱਚਿਆਂ ਨੇ ਟੋਟਲ ਮਿਲਾ ਕੇ ਭਾਵੇਂ ਪੋਤਰੇ ਪੋਤਰੀਆਂ ਭਾਵੇਂ ਇਹ ਤੁਹਾਡੇ ਚੌਥੀ ਪੀੜ੍ਹੀ ਦੇ ਨਿਆਣੇ ਮੈਨੂੰ ਹੁਣ ਇੰਨਾ ਨਹੀਂ ਪਤਾ ਉਹਨਾਂ ਚੌਥੀ ਪੀੜ੍ਹੀ ਦੇ ਨਿਆਣਿਆਂ ਨੂੰ ਕੀ ਕਹਿੰਦੇ ਆ ਪੜਪੋਤੇ
पड़पोते पड़पोतियां पड़दोते पड़दातियां ठीक है जी आ लबे हूँ आप जाने वी फाइव टू वी सिक्स दे विच तुहानू मिलता है 70% यानी कि $100 जिहड़ा तुसीं इहदे रोबोट दे विच पाया सी वो $100 दे पिछे तुहानू 70% मिलेगा यानी कि $70 ये $70 ओहदे जिहड़े कि सीधा तुहाडे थले बंदे तुसीं ऐड किते तुहाडे बच्चे जिहड़े हैगे उन्हां नूं ऐड किता ਉਹ ਤੋਂ ਤੁਹਾਨੂੰ ਮਿਲਿਆ 70% ਯਾਨੀ ਕਿ $70 ਇੱਕ ਬੰਦੇ ਤੇ ਹੁਣ ਇਹਦੇ ਵਿੱਚ V5 ਤੋਂ V6 ਜਾਣ ਵਾਸਤੇ ਤੁਹਾਡੇ ਥੱਲੇ ਪੂਰੇ ਚਾਹੀਦੇ ਹੈ 20 ਜਣੇ 20 ਜਣਿਆਂ ਨੇ ਦੋ ਦੋ ਬੰਦੇ ਐਡ ਕੀਤੇ ਕਿੰਨੇ ਬਣੇ 40 ਉਹ 40 ਬੰਦਿਆਂ ਨੇ ਅੱਗੇ 5-5 ਬੰਦੇ ਐਡ ਕੀਤੇ 200 ठीक है ओ 200 ने अगे 10-10 बंदे ऐड किते ताडे को बनया किन्ना 2000 2000 बंदा ताडे थले आ गया ए ताडे बच्चे ए ताडे पोते पोतरियां ए पड़पोते ते ए अगे 2000 पर तानू V5 तो V6 ਤੱਕ ਜਾਣ ਵਾਸਤੇ 2000 ਬੰਦੇ ਦੀ ਲੋੜ ਨਹੀਂ ਹੈਗੀ ਉਹਦੇ ਵਿੱਚ ਤੁਹਾਨੂੰ ਲੋੜ ਹੈਗੀ ਹੈ ਸਿਰਫ 1500 ਦੀ 1500 ਬੰਦੇ ਤੁਹਾਡੇ ਥੱਲੇ ਠੀਕ ਹੈ ਟੋਟਲ ਤੁਹਾਡੀ ਪੂਰੀ ਟੀਮ ਜਿਹੜੀ ਹੈਗੀ ਹੈ 1500 ਬੰਦੇ ਦੀ ਹੋਈ ਤੇ 20 ਬੰਦੇ ਜਿਹੜੇ ਕਿ ਸਿੱਧਾ ਤੁਹਾਡੇ ਥੱਲੇ ਹੀ ਨੇ 20 ਬੰਦੇ ਉਹ 1500 ਉਹ ਠੀਕ ਹੈ ਤੇ ਤੁਹਾਨੂੰ ਇਹਦਾ ਤਾਂ 20 ਬੰਦਿਆਂ ਦਾ 70% ਆਇਆ ਨਾ 1400 ਇਹ 20 ਬੰਦਿਆਂ ਦਾ ਤੁਹਾਨੂੰ ਆਇਆ ਇਹ 1500 ਜਿਹੜਾ ਹੈਗਾ ਇਹਦਾ ਤੁਹਾਨੂੰ ਕਿੰਨਾ ਹੁੰਦਾ 50% 1500 ਦਾ 50% ਕਿੰਨਾ ਬਣਿਆ ਜੀ 75000 ਜਿੱਥੋਂ ਦਾ ਮੈਨੂੰ ਲੱਗਦਾ $75,000 ਠੀਕ ਹੈ ਜੀ ਆ 1400 ਹੁਣ ਇਹਨੂੰ ਜੇ ਆਪਾਂ ਕਰੀਏ ਕਿੰਨਾ ਬੰਦਾ 76,400 ਹੁਣ 56,00,000 57,00,000 57,30,000 ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਤੁਹਾਡੇ ਦੋਸਤਾਂ ਦੇ ਉੱਤੇ ਡਿਪੈਂਡ ਕਰਦਾ ਤੁਹਾਡੇ ਰਿਸ਼ਤੇਦਾਰਾਂ ਤੇ ਤੁਹਾਡੇ ਗੁਆਂਢੀਆਂ ਦੇ ਤੁਹਾਡੇ ਪਿੰਡ ਤੇ ਸ਼ਹਿਰ ਦੇ ਹਰ ਇੱਕ ਪਾਸੇ ਦੇ ਲੋਕਾਂ ਦੇ ਉੱਤੇ ਡਿਪੈਂਡ ਕਰਦਾ ਉਹ ਕਿੱਦਾਂ ਕੰਮ ਕਰਦੇ ਨੇ ਕਿੰਨਾ ਕੁ ਉਹ ਪੈਸਾ ਕਮਾਉਣਾ ਚਾਹੁੰਦੇ ਨੇ V5 ਤੋਂ V6 ਤੇ ਤੁਸੀਂ ਆ ਗਏ V6 ਜਿਹੜੀ ਹੈਗੀ ਹੈ ਉਹ ਲਾਸਟ ਸਟੇਜ ਹੈ ਇਸ ਤੋਂ ਅੱਗੇ ਕੋਈ ਸਟੇਜ ਨਹੀਂ ਹੈਗੀ ਉਸ ਤੋਂ ਅੱਗੇ ਤੁਸੀਂ ਕਹੋਗੇ ਕਿ ਹਾਂਜੀ ਸਾਨੂੰ ਮੰਨ ਲਓ ਅੱਜ 57,00,000 ਰੁਪਇਆ ਮਿਲ ਗਿਆ ਉਸ ਤੋਂ ਬਾਅਦ ਬੰਦ ਹੋ ਗਿਆ ਕੰਮ ਉਸ ਤੋਂ ਬਾਅਦ ਸਾਡੇ ਕੋਲ ਪੈਸਾ ਨਹੀਂ ਕੋਈ ਆਉਣਾ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਆ V6 ਹੈਗੇ ਨਾ V6 ਤੇ ਤੁਹਾਨੂੰ 57,00,000 ਰੁਪਇਆ ਮਿਲ ਗਿਆ ਉਸ ਟਾਈਮ ਤੇ ਤੁਹਾਡੇ ਅੰਦਰ ਤੁਹਾਡੇ ਥੱਲੇ ਜਿਹੜੇ ਹੈਗੇ ਸੀਗੇ ਤੁਹਾਡੇ ਥੱਲੇ ਸੀਗੇ 1500 ਤੁਹਾਡੇ ਪੜਪੋਤੇ ਪੜਪੋਤੀਆਂ ਠੀਕ ਹੈ 20 ਤੁਹਾਡੇ ਆਪਣੇ ਬੰਦੇ ਠੀਕ ਹੈ ਜੀ 1520 ਇੱਥੇ ਆ ਕੇ ਤੁਹਾਡੀ ਗਾਣੀ ਗਈ ਮੁੱਕ ਠੀਕ ਹੈ ਜੀ ਇਸ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ ਵਾ ਠੀਕ ਹੈ ਤੁਸੀਂ ਪੈਸੇ ਕਿੱਦਾਂ ਕਮਾਉਣੇ ਹੋਰ ਇੱਥੇ ਤੁਹਾਡੇ 20 ਬੰਦੇ ਤੁਹਾਡੇ ਅੰਦਰ ਸੀਗੇ 20 ਤੋਂ ਅੱਗੇ ਵਧਾ ਲਓ ਜਿੰਨੇ ਤੁਹਾਡੇ ਤੋਂ ਵੱਧਦੇ ਆ ਤੁਸੀਂ ਉਹ ਵਧਾਈ ਜਾਓ ਤੇ ਤੁਹਾਨੂੰ ਹਰ ਇੱਕ ਬੰਦੇ 70% ਆਉਂਦਾ ਜਾਏਗਾ ਬੱਚੇ ਆਹ 1500 ਠੀਕ ਹੈ ਜੀ ਇਹ 1500 ਜਿਹੜੇ ਹੈਗੇ ਇਹ ਆਏ ਤੁਹਾਡੇ ਕੋਲ ਆਹ 20 ਬੰਦਿਆਂ ਦੇ ਥਰੂ
ये वी बच्चे ताडे ही ना, ठीक है जी, पहले तुसी काम किता ताडे बच्चे ने थ्रू ताडे को पैसे आए, ठीक है जी, हुण तुसी बुढ़े हो गए, तुसी घरे बैठे हो, आ ताडा पूरा फैमिली है गया 1520 जाने दा पूरी टब्बर ताडा पूरा, हुण तुसी घरे बैठना है, कोई काम नहीं करना, हुण काम किने करना है, आ ताडे जिहड़े 20 बच्चे है, ये 20 बच्चे ने अगे आ 1500 तक पहुंचना है हौली हौली करके, ठीक है जी, तुसी जे चाहते हो वह 20 नूं तुसी 50 कर लो, भावे 100 कर लो, भावे 200 कर लो, उहदे भी तुहानूं 70% आउणगे। सॉरी, ते जदों तुहाडे बच्चे ने अगे पड़पोते लब्भे, ठीक है, वह पड़पोते ने अगे होर बच्चे लब्भे, आ तुहाडे बच्चे सीगे 20 बच्चे सीगे, हुण ये आ गए ताड़ी जगह ते, इन्हां दे बच्चे हैगे आ अगे 1500, ठीक है, आ 20 बच्चे, 20 ताड़े बच्चे दे अगे बच्चे हैगे आ 1500, हुण ये 1500 ने भी अगे बंदे लभणे है, ठीक है जी, हुण ये 1500 भावे अगे 5000 लभ लैण, ठीक है, 1500 ने 5000 बच्चे होर लभ ले, ठीक है जी, वह 5000 दा, क्योंकि तुसी हैगे इस टाइम ते 26 ते, ठीक है जी, 26 ते किन्ना मिलदा तुहानूं 50%, 5000 दा 50%, ठीक है, किन्ना बनया 25000, ठीक है जी, 25000 US डॉलर ये ताडे कोल आया, तुसी की कीता, सोफे ते बैठे, टेबल ते लत्तां रखियां, आराम नाल बैठे, टीवी वेख्या, चाह पानी कॉफी पीता, ते ताडे कोल 25000 डॉलर ताडे अकाउंट च, ਤੁਹਾਡੇ ਰੋਇਲ ਕਿਊ ਦੇ ਅਕਾਊਂਟ 'ਚ ਆ ਜਾਣਗੇ, ਰੋਇਲ ਕਿਊ ਤੋਂ ਬਾਇਨੈਂਸ, ਬਾਇਨੈਂਸ ਤੋਂ ਤੁਹਾਡੇ ਖਾਤੇ 'ਚ। ਇਹ ਹੈਗਾ ਪੂਰਾ ਕੋਨਸੈਪਟ। ਇਸ ਕੋਨਸੈਪਟ ਨੂੰ ਕਰਨ ਵਾਸਤੇ ਤੁਹਾਨੂੰ ਇਨਵੀਟੇਸ਼ਨ ਕੋਡ ਦੀ ਲੋੜ ਪਏਗੀ। ਆ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਹੈਗਾ, ਡਿਸਕ੍ਰਿਪਸ਼ਨ ਨੂੰ ਕਲਿੱਕ ਕਰੋ, ਉਹਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਇਨਵੀਟੇਸ਼ਨ ਕੋਡ ਹੈਗਾ ਨਾ, ਉਹ ਉੱਥੇ ਲਿਖਿਆ ਤੁਹਾਨੂੰ ਮਿਲ ਜਾਏਗਾ। रॉयल क्यू का अकाउंट खोलो, सॉफ्टवेयर डाउनलोड करो, अपनी डिटेल्स पाओ, ठीक है, इनविटेशन कोड पाओ, तो ताड़ा अकाउंट खुल जाएगा। बाइनेंस का अकाउंट खोलो, सॉफ्टवेयर डाउनलोड करो, बाइनेंस का अकाउंट बनाओ, ठीक है जी, अकाउंट बनाने वास्ते ताड़ी अकाउंट की उन्हों कोई डिटेल की लोड़ नहीं हैगी, तुसी उहदे विच पैसे पाने हैं, जो पैसे पाने हैं, ठीक है, ਉਹਦਾ ਵੀ ਇੱਕ ਤਰੀਕਾ ਹੈਗਾ, ਬਾਇਨੈਂਸ ਦਾ ਅਕਾਊਂਟ ਕਿੱਦਾਂ ਬਣਾਉਣਾ ਹੈ, ਰੋਇਲ ਕਿਊ ਦਾ ਅਕਾਊਂਟ ਕਿੱਦਾਂ ਬਣਾਉਣਾ ਹੈ, ਆਹ ਰੋਇਲ ਕਿਊ ਦਾ ਅਕਾਊਂਟ ਹੈ, ਇਹ ਬਾਇਨੈਂਸ ਦਾ ਅਕਾਊਂਟ ਹੈਗਾ, ਇਹ ਦੋ ਵੱਖਰੇ ਵੱਖਰੇ ਹੈਗੇ ਹੈ, ਇਹ ਦੋਵਾਂ ਦੇ ਵਿੱਚ ਇੱਕ ਪੁੱਲ ਬਣਦਾ ਹੈ, ਉਹ ਪੁੱਲ ਤੋਂ ਤੁਹਾਡੇ ਪੈਸੇ ਇੱਧਰ ਉੱਧਰ ਜਾਂਦੇ ਹੈ। ਇਹਦਾ ਆਪਾਂ ਕਹਿ ਸਕਦੇ ਜਿਹੜੀ ਕੰਪਨੀ ਹੈਗੀ ਹੈ ਤੁਹਾਡੀ ਨਵੀਂ ਖੁੱਲ੍ਹੀ ਹੈ, ਇਹਨੂੰ ਅਜੇ 4 ਮਹੀਨੇ ਹੋਏ ਖੁੱਲ੍ਹੀ ਨੂੰ, ਠੀਕ ਹੈ ਜੀ, ਪਰ ਇਹ ਪੈਸਾ ਆਪਣੇ ਕੋਲ ਨਹੀਂ ਰੱਖਦੀ, ਇਹਦਾ ਜਿੰਨਾ ਪੈਸਾ ਤੁਹਾਡਾ ਬਣਦਾ ਹੈ, ਜੋ ਵੀ ਤੁਹਾਡਾ 25000-50000 ਡਾਲਰ ਤੁਸੀਂ ਕਮਾਇਆ, ਉਹ ਬਾਇਨੈਂਸ ਵਿੱਚ ਜਾ ਕੇ ਬਹਿ ਜਾਏਗਾ, ਅਤੇ ਬਾਇਨੈਂਸ ਕੰਪਨੀ ਜਿਹੜੀ ਹੈਗੀ ਇਸ ਟਾਈਮ ਮਾਰਕੀਟ 'ਤੇ 20 ਸਾਲ ਤੋਂ ਉੱਪਰ ਦੀ ਹੋ ਗਈ ਹੈ, ਉਹਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਉਹ ਕੋਈ ਗਲਤ ਕੰਮ ਨਹੀਂ ਕਰਦੀ, ਅਤੇ ਬਾਇਨੈਂਸ ਦੇ ਵਿੱਚੋਂ ਤੁਸੀਂ ਆਪਣੇ ਅਕਾਊਂਟ 'ਚ ਪੈਸੇ ਪਵਾ ਲਓ, ਸਿੰਪਲ ਹੈਗਾ, 25000 ਤੁਸੀਂ ਇੱਥੇ ਕਮਾਇਆ, 57 ਲੱਖ ਤੁਸੀਂ ਉੱਥੇ ਕਮਾ ਲਿਆ, ਠੀਕ ਹੈ, 57 ਲੱਖ ਤੱਕ ਤੁਸੀਂ ਤਾਂ ਆਪਣਾ ਜੋੜ ਲਾ ਕੇ ਆਪਣੇ 20 ਬੰਦੇ ਲੱਭੇ, 20 ਨੇ ਅੱਗੇ ਹੌਲੀ ਹੌਲੀ ਕਰਕੇ ਬੰਦੇ ਲੱਭੇ, ਜਦੋਂ ਤੁਹਾਡਾ 26 ਤੇ ਆ ਕੇ ਤੁਹਾਡਾ ਕੰਮ ਖਤਮ ਹੋ ਗਿਆ, 50 ਸਾਲ 60 ਸਾਲ ਤੁਹਾਡੀ ਉਮਰ ਹੋ ਗਈ, ਹੁਣ ਤੁਸੀਂ ਰਿਟਾਇਰ ਹੋ ਗਏ, ਹੁਣ ਤੁਸੀਂ ਘਰੇ ਬੈਠੋ, ਤੁਸੀਂ ਕੁਛ ਨਹੀਂ ਕਰਨਾ, ਹੁਣ ਤੁਹਾਡੇ ਬੱਚੇ ਅੱਗੇ ਕੰਮ ਕਰਨਗੇ, ਆ ਜਿਹੜੇ ਤੁਹਾਨੂੰ 20 ਬੱਚੇ ਬਣਾਏ ਸੀਗੇ, ਹੁਣ ਇਹ 20 ਬੱਚੇ ਕੰਮ ਕਰਨਗੇ, ਇਹ 20 ਬੱਚੇ ਅੱਗੇ ਕੰਮ ਕਰਦੇ ਕਰਦੇ ਜਿੰਨੇ ਕਮਾਈ ਜਾਣਗੇ, ਉਹਨਾਂ ਪੈਸਾ ਤੁਹਾਨੂੰ 50% ਦੇ ਹਿਸਾਬ ਨਾਲ ਤੁਹਾਡੇ ਕੋਲ ਆਉਂਦਾ ਜਾਏਗਾ। ਇਹ ਹੈਗਾ ਜੀ ਪੂਰਾ ਕੰਸੈਪਟ। ਨਹੀਂ ਸਮਝ ਆਉਂਦਾ, ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਆਪਣਾ ਵਟਸਐਪ ਨੰਬਰ ਵੀ ਦਊਂਗਾ, ਫੇਸਬੁੱਕ ਦਾ ਨਾਮ ਵੀ ਦੇਵਾਂਗਾ, ਠੀਕ ਹੈ ਜੀ, ਤੁਹਾਨੂੰ ਕਿਤੇ ਵੀ ਕੋਈ ਵੀ ਪ੍ਰੋਬਲਮ ਲੱਗਦੀ ਹੈ, ਤੁਹਾਨੂੰ ਲੱਗਦਾ ਕਿ ਹਾਂਜੀ ਕਿ ਨਹੀਂ ਜੀ ਇੱਦਾਂ ਕੁਛ ਨਹੀਂ ਹੁੰਦਾ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਮੈਨੂੰ ਵਟਸਐਪ ਕਰ ਸਕਦੇ ਹੋ, ਮੈਨੂੰ ਫੇਸਬੁੱਕ 'ਤੇ ਮੈਸੇਜ ਸੈਂਡ ਕਰ ਸਕਦੇ ਹੋ,
मैं तुहानू तुहाडे हर एक सवाल का जवाब देवांगा। ठीक है, हुण इह वी कई सोचते हैं कि हाँ जी कंपनी है जी इन्ने पैसे उहदे कोल कंपनी कोल आणगे तो वह तो भज जाएगी। रॉयल क्यू नवी है पर इन्हें अटैच किया बाइनेंस के नाल। बाइनेंस पिछली मार्केट च 20 साल तक तो काम कर रही है। ट्रेडिंग दे विच ये कंपनी जिहड़ी हैगी है ये 20 साल तो काम कर रही है, तो 20 साल च लोगों ने करोड़ों रुपया कमाया, उन्होंने तो लैके भजे नहीं, तुहाडा 20 लख लख किदां लैके भजेगी, ये सोचण वाली गल हुंदी है। 20 लख लैके नहीं भजेगी क्योंकि उहदे कोल लोकां दा ही अगे बथेरा पैसा पिया है। जे उन्हां दा अकाउंट चेक किया जाए ना तो उन्हां दे अकाउंट दे विच मैं पता नहीं किन्ने करोड़ों रुपये पिया होगा। वो उन्होंने उन्होंने छड़ के तुहाडे 20 लख लैके भजेगी सिर्फ। हुण ये कॉन्सैप्ट हैगा, तुसीं देखो ते मैनू कॉमेंट दे विच पूरा दसना कि हाँ जी तुहानूं ये किदां दा लग्गिया। तुसीं चाहुंदे कि इहनूं थोड़ा जिहा होर एक्सप्लेन या छोटा छोटा करके तुहानूं दस्सिया जावे, वह भी तुसीं मैनूं कॉमेंट दे विच दस सकदे हो कि यह जी रॉयल क्यू हैगी है रॉयल क्यू जी कंपनी हैगी है ये चाइना की कंपनी है। चाइना के जेडे कि कंप्यूटर के वे वे बंदे है इंफॉर्मेशन टेक्नोलॉजी के जोड़े बंदे है इंजीनियर जोड़े है उन्होंने मिल के ये कंपनी बनाई है। ठीक है जी, तुहानू मैं इस वीडियो तो बाद कुछ तुहानू लोगों के दिखाऊंगा जेडे इंडिया के बंदे हैगे है जेडे ये काम करते पे है तो करके वह पैसा कमा रहे हैं। कोई 25,000 कोई 50,000 कोई 60,000 कोई 70,000 दो 2,000 वाले भी हैगे है। वो 2,000 किदा लोगों ने एक दो बंदा ऐड किया, उन्होंने अगे 2-3 बंदे ऐड किए तो उतना का जोड़ा पैसा आया वह 2,000 रुपया बनया। वो हौली हौली अगे ग्रो करते पे है।